ਸਾਡੀ ਕਿਤਾਬ ਲੋਕੋ ਸਿੰਘ ਸ਼ਹਾਦਤ ਦਾ ਜਾਮ ਪੀ ਗਿਆ ਸਮਾ ਸਮਾਪਤ ਹੈ ਸਭ ਤੋਂ ਬਾਅਦ ਸਾਡਾ ਵੱਡਾ ਵੀਰ ਗੁਰਬਾਰ ਸਿੰਘ ਅਲਵੇਲਾ ਜੋ ਕਿ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚਿਆ ਉਹ ਆ ਰਿਹਾ ਹੈ ਆਓ ਬੜੇ ਪਿਆਰ ਦੇ ਸਤਿਕਾਰ ਨਾਲ ਸਰ ਰੱਖ ਦਈਏ ਆਖੋ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਗੁਰਜੀਤ ਸਿੰਘ ਜੀ ਦਿਲਬਰ
ज्ञानी सुखविंदर सिंह जी गरेवाल, ज्ञानी रशपाल सिंह जी पमाल आपो अपने जथियां दे नाल इतिहास द्वारा सेवा करके गए हैं। हुण आखिरी टाइम साडे ते आया सच्चे पातशाह नहीं जो टाइम नहीं जरा आखिरी टाइम तो लियावे ना सतवा सैकटरी साहब बैठे है सच्चे पातशाह मैं गाउण की गल कर बहुत धन्यवाद करता है सिख संगत का याद नहीं आता पंजाब बुद्धिजीवी लोगों के सामने इतिहास कहने का बड़ा सुनहरी मौका मिले। मैं उस तो पहला आगू साहबाना का धन्यवाद करा जिन्होंने बुला के तुहाडे दर्शन कराए बहुत बड़ी कोशिश की गई उदों मेरा पासपोर्ट नहीं बन रहा सी जदों सतगुरां ने हुक्म किया उदों मैं दर्शन करने वास्ते आया। नाल दी नाल मैं धन्यवाद करदा है गौंदा पंजाब संतोख सिंह जी गिल साहब का जिन्होंने तुहाडे घरों घर स्नेह पहुंचाए है बड़ी सोहनी इस ढाडी दरबार को सफल बनाने की खातर ड्यूटी निभाई है सतगुरु चढ़ती कला बख्श आओ ध्यान दियो टाइम बड़ा घट है जिहड़ा सामने टाइम पीस लगे बहुता ही तेज चली जाता है। मैं तुहाडी सेवा च कसूरमे का इतिहास कह लगे इतिहास टाइम मंगता है पर मैं कोशिश करूंगा अपने टाइम के समाप्ति करा जे जट के दो बिघे जमीन रही हो रौनी करने वाली सूआ भी वढ़ लैंदा कस्सी वढ़ लैंदा फिर मैं मीर आप दे चार मिनट वढ़ लैणे इधर मैं बेनती कर रहा सी धन गुरु गोबिंद सिंह महाराज ने अमृत दीआं दातां बख्श के भारत के मुरदिआं नूं मत बना ज्ञानी रशपाल सिंह जी पमार भाई साहब भाई मणि सिंह का इतिहास कह रहे सिंघां ने बंध बंध कटवा के चरखड़ियां दे उत्ते चढ़ के कोपर हीड़े वर्गे मैदानां दे विच पुरजा पुरजा होके बलिदान दे के शहीद खोर बच्चों ने हार बीबिया ने गला च पवा के अते दे प्रशादे ते सबर करके जिहड़ा सुपना वेखिया राज करेगा खालसा उस सुपने की कल्पना की एक सदी दीआं कुरबानियां तो बाद 1,45,000 मरबा मील दे उत्ते खालसे दे झंडे झूलण लगे काबल दीआं कंधां नाल साडीआं हद्दां टकराउण लगे 12 करोड़ की आमदन सी खालसे राज की 3.25 करोड़ रुपया हर वक्त खजाने च जमा रहिंदा सी ओहे नूर वर्गे हीरे साडे राज की शोभा वधा रहे सी साडा राजा महाराजा रणजीत सिंह जिहदे एक मत्थे की ट्यूबी के सामने करोड़ा सूरमियां दीआं धौणां चुक जांदीआं सी जिहदे दर दे उत्ते वड्डे वड्डे देशां दे राजदूत जराने पाउण की खातर नजराने लैके खड़ोते रहिंदे सी शेरे पंजाब तां पंजाब च होर भी बहुत पैदा होई जांदे अबीरत सिंह ने सानूं बड़ा कुटिया नाले असीं शेरे पंजाब कहिंदे रहे हुण प्रकाश सिंह बादल नूं कहिण लग गए। मैं शेरे पंजाब की कोहदी दी गल करदा मैं महाराज रणजीत सिंह की गल करदा जी तू पावन दीआं कंधां भी कंबदीआं सी दर्रे खैबर दीआं पहाड़ियां साडे बोलां नूं तहरांदीआं सी हुण वाले शेरे पंजाब की गल नहीं करदा जी तू घर वाली भी नरदी विच हारे रित पो ज्ञानी सोहण सिंह सिकल दीआं लिखीआं लैणां मेरे दो याद आ गईआं सिख राज गौणा अपनी छाती पड़ ओ कहिंदा कोई दूर दी गल नहीं जगत उत्ते ओए किते असीं वी हुंदे सी शान कोई दूर दी गल नहीं जगत उत्ते ते किते असीं वी हुंदे सी शान वाले ओए साडेआं सिरां ते कलगियां सोंदियां सी ते सानूं चुकदे सी काबल ईरान वाले साडे केसी निशान साहिब अगे ते कई चुकदे सी उत्ते निशान वाले ओ की पता सी रुलदे फिरन गया की पता सी रुलदे फिरन गया ओए किते ताजा जहीरे हंडाण वाले बिना पुछिया इधर नहीं झाकदे सी ओए अज साडे ते हुक्म चलाण पर बेनती मैं करा ए साडा फोड़ा नसूर क्यों बन गया एक शायर कहिंदा पंजाब सिंधा दा सिंध पंजाब दे कर दुन्ना नूं कोई नहीं वख सकदा ओ जे घर दे इकदार ना होवे दे
ਰਕਸ ਸਾਨੂੰ ਤਾਂ ਜਦੋਂ ਮਾਰਿਆ ਆਪਣੇ ਨਹੀਂ ਮਾਰੇ ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ ਸਰਕਾਰ ਨੇ ਆਪਣਾ ਕੰਮ ਕਰਨਾ ਅਸੀਂ ਆਪਣਾ ਜੇ ਸਰਕਾਰ ਦਾ ਸੁਭਾਅ ਹੈ ਉਹ ਸਾਨੂੰ ਉੱਚੀਆਂ ਧੌੜਾਂ ਕਰਕੇ ਤੁਰਦਿਆਂ ਨੂੰ ਜਾਣ ਨਹੀਂ ਸਕਦੀ ਸਾਡਾ ਦਿੱਲੀ ਦੀ ਕੇਂਦਰ ਸਰਕਾਰ ਨਾਲ ਕੋਈ ਵੀ ਰੌਲਾ ਨਹੀਂ ਰੌਲਾ ਜਿੰਨਾ ਮਰਦੀ ਪਾ ਕੋਈ ਰੌਲਾ ਨਹੀਂ ਰੌਲਾ ਸਿਰਫ 2 ਇੰਚ ਦਾ ਉਹ ਤਾਂ ਕਹਿੰਦੇ 2 ਇੰਚ ਧੌੜ ਨੀਵੀ ਕਰ ਲਓ ਅਸੀਂ ਕਹਿ ਰਹੇ ਉੱਚੀਆਂ ਕਿਉਂ ਜਿਹੜੀ ਭਾਰਤੀ ਖਾਤਰ ਅਸੀਂ ਕੁਰਬਾਨੀਆਂ ਕੀਤੀਆਂ ਜਿਹਦੀ ਖਾਤਰ ਤੇਗਾਂ ਮਾਰੀਆਂ ਜਿੰਨਾਂ ਦੀਆਂ ਬਹੂ ਬੇਟੀਆਂ ਜਦੋਂ ਕਾਬਲ ਦੇ ਬਾਜ਼ਾਰਾਂ 'ਚ ਚਿੱਤਰਾ ਵਟੇਰੇ ਦਾ ਮੀਟ ਮਹਿੰਗਾ ਵਿਕਦਾ ਸੀ ਭਾਰਤ ਦੀ ਅਣਖ ਸਸਤੀ ਵਿਕਦੀ ਸੀ ਛਾਤੀਆਂ ਤਾੜ ਕੇ ਅਸੀਂ ਖਲੋਏ ਉਹ ਕਾਬਲ ਤੋਂ ਉੱਡਣ ਵਾਲੀਆਂ ਇੱਲਾਂ ਅਸੀਂ ਆਲਣੇ ਨੂੰ ਸਵਾ ਦਿੱਤੀਆਂ ਕੱਲ ਦੇ ਹੁਕਮਰਾਨ ਕੱਲ ਦੇ ਭਾਰਤ ਤੇ ਹਮਲਾ ਕਰਨ ਵਾਲੇ ਹਮਲਾਵਰ ਖਾਲਸੇ ਨੇ ਘਸੇਰੇ ਬਣਾ ਕੇ ਰੱਖ ਦਿੱਤੇ ਜੇ ਤੁਹਾਡੀਆਂ ਜਿੱਤਾਂ ਪਚਾਈਆਂ ਤੇ ਨੀਵੀਂ ਧੌਣ ਕਰਕੇ ਤੁਸੀਂ ਤੁਰ ਲਓ ਸਾਥੋਂ ਨਹੀਂ ਤੁਰਿਆ ਗੱਲ ਮੈਂ ਬੇਨਤੀ ਕਰ ਰਿਹਾ ਸੀ ਗਣੇਸ਼ਪਾਲ ਸਿੰਘ ਜੀ ਪਵਾਲ ਕਹਿ ਰਹੇ ਸਨ ਕਿ ਕੁਝ ਸੱਜਣ ਵਿਚਾਰ ਕਰਦੇ ਆ ਕਿ ਫਲਾਨਾ ਬੰਦਾ ਮੱਥੇ ਲੱਗ ਗਿਆ ਪਰ ਮੈਂ ਬੇਨਤੀ ਕਰ ਰਿਹਾ ਬੰਦਿਆਂ ਬੰਦਿਆਂ 'ਚ ਫਰਕ ਹੁੰਦਾ ਇੱਕ ਉਹ ਇਨਸਾਨ ਹੈ ਜਿਨ੍ਹਾਂ ਦੇ ਪੈਰਾਂ ਦੀ ਮਿੱਟੀ ਚੁੱਕ ਕੇ ਲੋਕ ਮੱਥੇ ਨੂੰ ਲਾਉਂਦੇ ਆ ਇੱਕ ਉਹ ਇਨਸਾਨ ਹੈ ਜਿਨ੍ਹਾਂ ਦੇ ਪੈਰਾਂ ਦੀ ਮਿੱਟੀ ਚੁੱਕ ਕੇ ਲੋਕ ਚੁੱਲ੍ਹੇ 'ਚ ਸੁੱਟਦੇ ਗੱਲ ਕਮਾਈ ਦੀ ਏ ਕਮਾਈ ਦੀ ਗੱਲ ਕਰਮ ਦੀ ਏ ਇੱਕ ਡਾਕੂ ਹੁੰਦਾ ਇੱਕ ਚੋਰ ਹੁੰਦਾ ਇੱਕ ਸਾਰਿਆਂ ਤੋਂ ਮਾੜਾ ਚੁਗਲੀ ਖੋਰ ਹੁੰਦਾ ਕਹਿੰਦੇ ਚੁਗਲ ਖੋਰ ਨਾਲੋਂ ਪਸ਼ੂ ਚੰਗੇ ਨਾ ਸੁਣਦੇ ਨਾ ਕਹਿੰਦੇ ਇੱਕ ਸ਼ਹਿਰ ਕਹਿੰਦਾ ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ ਆਖਰ ਟੈਂਦਿਆਂ ਟੈਂਦਿਆਂ ਟਹਿ ਜਾਂਦੇ ਰੁੱਸੇ ਹੋਏ ਨੂੰ ਜੇ ਬਣਾ ਦਈਏ ਨਾ ਤੇ ਪਾਣੇ ਪੈਂਦਿਆਂ ਪੈਂਦਿਆਂ ਬਹਿ ਜਾਂਦੇ ਓਏ ਚੁਗਲੀ ਖੋਰ ਨੀਆਂ ਚੁਗਲੀਆਂ ਬਾਹਰ ਜਾਂਦੇ ਤੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ ਪੂਰੇ ਦੁੱਖ ਲਈ ਲੋਕੋ ਗੁਲਾਮੀਆਂ ਦੇ ਤੇ ਲੋਕੀ ਸਹਿੰਦਿਆਂ ਸਹਿੰਦਿਆਂ ਸਹਿ ਇੱਕ ਚੁਗਲ ਖੋਰ ਕਾਬਲ ਦੇ ਦਰਬਾਰ ਬੈਠਾ ਉਹ ਕਹਿੰਦਾ ਖਾਨ ਸਾਹਿਬ ਅੱਖਾਂ ਮੀਚੀ ਬੈਠਾ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕਮਰ ਨੌ ਨਿਹਾਲ ਸਿੰਘ ਦੀ ਛਾਤੀ ਉਹ ਜਿਸ ਨਾਲ ਰੁੱਟਿਆ ਹੋਇਆ ਕਾਬਲ ਦੀਆਂ ਕੰਧਾਂ ਕਬਾਉਣ ਵਾਲਾ ਹਰੀ ਸਿੰਘ ਨਲੂਆ ਬਿਮਾਰ ਪਿਆ ਉਹਨੂੰ ਦੋ ਸਿੰਘ ਫੜ ਕੇ ਖਾਉਂਦੇ ਆ ਉਸ ਤੋਂ ਉੱਠਿਆ ਨਹੀਂ ਜਾ ਇੰਨਾ ਕਮਜ਼ੋਰ ਆ ਤੇਰੇ ਕੰਧਾਂ ਦੇ ਨਾਲ ਤੇਰੇ ਚੁੱਲ੍ਹੇ ਦੇ ਨਾਲ ਟਕਰਾਉਂਦਾ ਜਮ ਰੌਦ ਦਾ ਕਿਲਾ ਬੇਨਤੀ ਮੈਂ ਕਰ ਲਾ ਜਮ ਰੌਦ ਕੀ ਹੁੰਦਾ ਇਹ ਪਿਸਤੋ ਦਾ ਸ਼ਬਦ ਹੈ ਕਾਬਲ ਵਾਲੇ ਬਾਗ ਦੀ ਤਾਂ ਪਿਸਤੋ ਬੋਲਦੇ ਜਮ ਕਹਿੰਦੇ ਆ ਪਿੰਡ ਨੂੰ ਰੌਦ ਕਹਿੰਦੇ ਆ ਜਿੱਥੇ ਪਾਣੀ ਇਕੱਠਾ ਹੁੰਦਾ ਹੋ ਅਸੀਂ ਛੱਪੜ ਕਹਿੰਦੇ ਅਸੀਂ ਕੂਆਂ ਕਹਿੰਦੇ ਅਸੀਂ ਤਲਾਹ ਕਹਿੰਦੇ ਹੈ ਇਹ ਰੌਦ ਕਹਿੰਦੇ ਆ ਪੰਜਾਬੀ ਚ ਅਰਥ ਬਣਦਾ ਜਮ ਰੌਦ ਇਹ ਪਾਣੀ ਵਾਲਾ ਪਿੰਡ ਇੱਥੇ ਸਰਦਾਰ ਹਰੀ ਸਿੰਘ ਨਲਵੇ ਨੇ ਆਪਣੇ ਹੱਥਾਂ ਦੇ ਨਾਲ 27 ਅਕਤੂਬਰ 1836 ਵਾਲੇ ਦਿਨ ਨੀਂਹ ਰੱਖ ਕੇ ਪੌਣੇ 2 ਮਹੀਨਿਆਂ 'ਚ ਕਿਲਾ ਤਿਆਰ ਕਰਵਾਇਆ ਇਹਦਾ 1.5 ਮੀਲ ਦਾ ਘੇਰਾ ਇਹਦੀਆਂ 12-12 ਗਜ ਉੱਚੀਆਂ ਕੰਧਾਂ ਇਹਦੀਆਂ ਕੰਧਾਂ 4-4 ਗਜ ਚੌੜੀਆਂ ਇਸ ਕਿਲੇ ਦੀ ਰਾਖੀ ਦਾਤਾ ਰਾਮ ਦਾ ਪੁੱਤਰ ਅਮਰਤ ਛੱਕ ਕੇ ਮਹਾ ਸਿੰਘ ਇਹ ਨੌਜਵਾਨ ਜਰਨੈਲ ਕਰੇ ਜਿਹਦੇ ਕੋਲ 1000 ਫੌਜ ਬਸ ਜਮਰਾਤ ਦੇ ਕਿਲੇ ਨੂੰ ਜਿੱਤਣ ਦੀ ਦੇਰ ਪਿਸ਼ਾਵਰ ਦਾ ਬਾਲਾ ਹਸਾਰ ਕਿਲਾ ਜਿੱਤਿਆ ਜਾ ਇਸ ਤੋਂ ਬਾਅਦ ਕਸ਼ਮੀਰ ਕਾਬਲ ਦੇ ਕਬਜ਼ੇ 'ਚ ਆ ਜਾਣਾ ਪਰ ਛੇਤੀ ਕੀਤਾ ਜਾ ਖਾਨ ਬਹਾਦਰ ਅਮੀਰ ਦੋਸਤ ਇਹ ਹਰੀ ਸਿੰਘ ਨਲਵੇ ਦੇ ਨਾਲ ਕੁਝ ਜੰਗ ਲੜ ਚੁੱਕਿਆ ਸੀ ਇਹਦੇ ਖਾਲਸੇ ਦੇ ਹੱਥ ਵੇਖੇ ਇਹ ਗਲਤਾਂ ਕੰਬੀਰ ਇਹ ਕਹਿਣ ਲੱਗਿਆ ਮੈਂ ਖੁਦ ਤੇ ਨਹੀਂ ਜਾ ਸਕਦਾ ਪਰ ਮੈਨੂੰ ਅੱਲਾ ਨੇ 5 ਪੁੱਤਰ ਬਖਸ਼ੇ ਮੈਂ 5 ਪੁੱਤਰ ਇਸਲਾਮ ਨੂੰ ਭੇਟਾ ਕਰ ਪਰ ਜੇ ਹਾਜੀ ਕਾਕੜ ਖਾਨ ਮੁਗਲਾਂ ਦੀ ਕਮਾਨ ਇਹਨਾਂ ਨੇ ਇਸਲਾਮ ਦੇ ਨਾਂ ਤੇ ਝੰਡਾ ਫੜਾ ਕਰ ਦਿੱਤਾ ਮੁਗਲ ਇਸਲਾਮ ਦੇ ਨਾਂ ਤੇ ਬੜੀ ਛੇਤੀ ਇਕੱਠੇ ਹੁੰਦੇ ਇਹ ਹਾਜੀ ਕਾਕੜ ਖਾਨ ਨੇ ਤਕਰੀਰ ਕੀਤੀ ਉਹ ਖਾਨੋ ਹਰੇ ਕੱਲ ਦੀ ਗੱਲ ਹੈ ਅਸੀਂ ਘੋੜਿਆਂ ਤੇ ਪਾਈਏ ਕਾਠੀਆਂ ਅਸੀਂ ਤੀਰ ਲਈਏ ਅਸੀਂ ਕਮਾਨ ਲਈਏ ਅਸੀਂ ਤਲਵਾਰ ਲਈਏ ਭਾਰਤ ਵਿੱਚੋਂ ਸੋਨਾ ਵੀ ਅਸੀਂ ਲੁੱਟਦੇ ਰਹੇ ਹਾਂ ਚਾਂਦੀ ਵੀ ਲੁੱਟਦੇ ਰਹੇ ਹਾਂ
ਸਾਡਾ ਗੁਆਚਦਾ ਜਾਂਦਾ ਹੈ ਕਿਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਇਹ ਨਾ ਪੁੱਛਣ ਵੀ ਅੰਮ੍ਰਿਤ ਵੇਲਾ ਕਹਿੰਦੇ ਕਿਉਂ ਵਾਰਸ ਸ਼ਾਹ ਨੇ ਹੀਰ ਦੀ ਇੱਕ ਲਾਈਨ ਲਿਖੀ ਹੈ ਉਹਨੇ ਹੀਰ ਦੀ ਕਿਤਾਬ ਦੇ ਵਿੱਚ ਜਿਹੜੀ ਲਾਈਨ ਲਿਖੀ ਹੈ ਕਹਿੰਦਾ ਚਿੜੀ ਚੂਕਦੀ ਨਾਲ ਜਾਂ ਤੁਰੇ ਪਾਂਦੀ ਪਈਆਂ ਦੁੱਧ ਦੇ ਵਿੱਚ ਮਨਾਣੀਆਂ ਦੀ ਇੱਕ ਕਹਾਣੀਆਂ ਨੇ ਹਰ ਜੋਤਾਂ ਇੱਕ ਢੂੜਦੇ ਫਿਰਨ ਪ੍ਰਾਣ ਹੁਣ ਨਾ ਤਾਂ ਵਿਚਾਰੀ ਚਿੜੀ ਚੂਕਦੀ ਹੈ ਚਿੜੀ ਵਿਚਾਰੀ ਕੀ ਚੁੱਕੇ ਟੈਲੀਵਿਜ਼ਨ ਨਹੀਂ ਚੁੱਕਣ ਦਿੰਦਾ ਤੇ ਨਾ ਹੀ ਕੋਈ ਅੰਮ੍ਰਿਤ ਵੇਲੇ ਉੱਠ ਕੇ ਚਿੜੀ ਚੂਕਦੀ ਸੁਣਦਾ ਹੈ ਮੈਂ ਪੰਜਾਬ ਦੀ ਗੱਲ ਕਰ ਰਿਹਾ ਸਾਡਾ ਦੁਖਾਂ ਤੇ ਤੇ ਨਾ ਹੀ ਹੁਣ ਭੈਣ ਕੋਈ ਅੰਮ੍ਰਿਤ ਵੇਲੇ ਉੱਠ ਕੇ ਚੱਕੀ ਝੋਂਦੀ ਤੇ ਨਾ ਹੀ ਕੋਈ ਪਹਿਰ ਦੇ ਤੜਕੇ ਹਲ ਜੋੜਦਾ ਹੈ ਅੱਗੇ ਦੋ ਵਲਦ ਜੋੜ ਲਏ ਇੱਕ ਪੰਜੂਲੀ ਵਹਿੜਕਾ ਬੰਨਿਆ ਇੱਕ ਬੰਨੇ ਦੀ ਪਤਾ ਲੱਗ ਜੂ ਇਹਨੂੰ ਕਦੇ ਹੱਥਾਂ ਪਤਾ ਕੀ ਹੁੰਦਾ ਹੁਣ ਸਾਡੇ ਪੰਜਾਬ ਚ ਅਮਰੀਕੀ ਜੇ ਵਲਦ ਹੈ ਹੱਕਣ ਵਾਲੇ ਭਈਏ ਹੈ ਨਾ ਤਾਂ ਵਿਚਾਰੇ ਭਈਏ ਨੂੰ ਪਤਾ ਵੀ ਹੱਥਾਂ ਪਤਾ ਕੀ ਹੁੰਦਾ ਨਾ ਹੀ ਵਲਦ ਨੂੰ ਪਤਾ ਅੰਮ੍ਰਿਤ ਵੇਲਾ ਸਾਡਾ ਗੁਆਚਦਾ ਗੱਲ ਨੇ ਕਰਨੀ ਇਹਨਾਂ ਨੇ ਫਸਲ ਦੀ ਨਮਾਜ਼ ਗੁਜ਼ਾਰੀ ਇਹਨਾਂ ਨੇ ਜਾਨ ਦੇ ਨਾਰੇ ਲਾਏ ਇਹਨਾਂ ਨੇ ਦਰਿਆ ਖੈਬਰ ਦਰਿਆ ਖੈਬਰ ਕੀ ਹੈ ਮਾਰ ਕੇ ਦੀਆਂ ਪਹਾੜੀਆਂ ਜਮਰਾਓ ਦੇ ਕਿਲੇ ਤੇ ਹਮਲਾ ਸ਼ੁਰੂ ਕਰ ਦਿੱਤਾ।
इतिहासकारा ने तो यह भी लिखा भी इतने भी चुगलखोर ने चुगली की क्योंकि जल्दी किले की कंध हाले कमजोर रही पर दूसरे पास देखिए एक मुगलां की तोप सी को सिकन तोप को मेरे पहाड़ होंगे सिकन मैंने तोड़ना होंगे ये 102 मण पक्के ये 12 छोटिया तोपा होर जोड़िया दुश्मन ने कट्ठी बांधी मारी किले की कंध की फाट पाई मुहम्मद अनवर यह कुछ चोर में जवाब लेके पार पर वधे है इन शम्मी का खान लगे पुत्रा किधर चले हैं कहने की जरनैल नु दिसता नहीं कि डा पार पै गए मैं सिंघा नु फड़न वास्ते चले हैं ओ कहना पुत्रा किसे कच्चे उस्ताद दा चंडिया होए हैं हरे पहली बार सिंघा दा वाह पिया जे शेर दा शिकार करना होवे घोड़े च मूर्ख बणदा हुंदा जे सप नु फड़ना होवे फट च नहीं हाथ पाईदा हुंदा तो ज्योंदे जागदे 1000 सिंह नु फड़न चले ये तो 8 दिन दे मरे पए होण कोले सत श्री अकाल अकाल दा कोई यकारा छड़ देवे फिर भी तवार नहीं कि पंजा चैन मर दे जे तू ज्योंदे जागदे नु फड़न चले पुत्रा ना तू मुड़दा ना तेरी फौज ने मुड़ना असी किले दा घेरा तन करदे ने कल नू एक बाली होर मारांगे किले दी कंधे ढह जाणा कट्ठा 42000 मलखइया टुट के किले च पहलू इधर मलखइए दे विचों 3-4000 बंदा भावे मारिया गया पर इहनू 42000 नू कोई फर्क ना किले अंदर 1000 सिंह सी 50 सिंह शहीदियां प्राप्त करके 150 सिंह फट्टर हो गया गिनती काफी घटी प्राप्त हुई सरदार महा सिंह ने खालसे नू बेनती की सिंघो ਇਹ ਪਤਾ ਵੀ ਤੁਹਾਡੀ ਗਿਣਤੀ ਘੱਟ ਹੈ ਪਰ ਤੁਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘ ਹੋ ਜਿੱਤ ਤੁਹਾਡੀ ਹੋਣੀ ਹੈ ਅਰਾਤੇ ਦਾ ਦੋ ਕੰਮ ਕਰ ਲਓ ਇੱਕ ਤਾਂ ਰੇਤ ਦੀਆਂ ਬੋਰੀਆਂ ਭਰ ਕੇ ਉਹ ਪਾੜ ਬੰਦ ਕਰ ਦੂਸਰਾ ਆ ਮੇਰੇ ਹੱਥਾਂ ਦੀ ਲਿਖੀ ਚਿੱਠੀ ਪਾਲਾ ਹਸਾਰ ਕਿਲੇ ਦੇ ਵਿੱਚ ਸਰਦਾਰ ਨਲੂਏ ਨੂੰ ਪਹੁੰਚਾਈ ਜਾਵੇ जे आप आया ते फौजा जरूर भेजू मिर्गां दे विच डार पुरी जांदी है कोई पुछण लगे है कहिंदा तुहाडे च कोई काम चलदा है ओह कहिंदे कि मिर्गां च किहड़ा काम चलदा बिछुआं नूं पुछण लगे कहिंदे तुसीं कोई वड्डा है कोई छोटा है तुहाडे ज़हर को किकरी दे जा ओह कहिंदे किसे नूं छेड़ के वेख ला डंग इक्को जिही मार दे 800 त्यार पर त्यार खालसे विचों जथेदार का हुक्म मनन वास्ते केड़ा नहीं तैयार एक कह लगे सिंह साहब जिन्हों भी मर्जी हुक्म दे दो असी एक कुर्बानी करने वास्ते तैयार एक बीबी उठी इहदा नाम सी हसन एक कहिंदी जथेदार की सेवा मैनू बख्शी सिंघां ने भावें विरोधता की बीबी कहण लगी जथेदार जी कल्ले कल्ले सिंह दी किले नूं लोड़ दूसरी गल मैं पिस्तौल बोलन जानती है तीसरी गल मैं पहाड़ियों के रस्ते तो जाणूंगा इस सेवा मैनू बख्श इधर ते कुछ सिंह पाड़ बंद कर लगे दूसरे पासे बीबी चिट्ठी लेके बुरज हरी सिंह पहुंच गए एक छोटा जिहा किला सी ये भी सरदार हरी सिंह नलूए ने बनाया इत्थे थोड़े समय च सरदार ने 3 किलिया की उसारी की सी ते एक मेजिंग ने किले की मरम्मत कराई सी बहुत ही भज नट के कारण सरदार बीमार हो बेनती मैं करे इत्थे बीबी बुरज हरी सिंह पहुंची है इत्थे ड्यूटी दे रहे सी सरदार अमर सिंह खुरद इहदा पद सी साडे बलदेव सिंह गिल्लू वांगू छोटा इहनू 6-5 लैण दे नाल खुद क्या करते सी एक अंग्रेज लिखता है कहिंदा शेरे पंजाब महाराजा रणजीत सिंह बहुता पढ़े नहीं सी शायद जमा ने पढ़े हो क्योंकि छोटी उम्र के पिता चलाने कर गए इन्हां नूं अपनी मिसल की कमांड सामनी पै गई पर एक गल नोट करन वाली है एक कहिंदा जे लोग रावण नूं 10 सिरा कहिंदे आ ना शेरे पंजाब 100 सिरा अपने कल्ले कल्ले फौजी का नाम शेरे पंजाब दे जवानी याद सी इन्हां फौजां नूं प्यार करदे सी शायद अस करां दे बख्यान कीता 6 मण पक्का भार सी हरसिमरन
नलवे का पग से ऐवे नहीं काबल दियां कंधा कंबदियां सी। मैनू बाद विच इक मुंडे ने इतराज किया जी, कहिंदा खंडे का भार तुसीं बहुता कह दिता, 1800 का खंडा चुकू कौन। मैं कहा काका मैं तेरी गल नहीं करता बेटे, मैं हरी सिंह नलवे की गल करता, हुण तेरी गल मैं की करा। नवे मुंडे की साडे मुंडे आने वाली नस्ल पुछणगियां, आ साडे बजुर्गां ने पंज पंज मन पक्के मुदकां दे वाले कढे, ते हुण साडे मुंडे मां दे पुत जे लग ते बद्दरी जी ना बनन साह लैण लगे तो पिंड गिटा जी निकल। उन्होंने 1800 के खंडे चुके, गल मैं कर रहा सी हरी सिंह नलवे एक बार दे नाल नाले घोड़ा नाले सवार बढ़ना, एवें नहीं पठानियां कहिंदियां सी पुत सौंदा दे हरी सिंह नलवा। सरदार दे सामने बीबी गई, सरदार समझ गया भी सब अच्छा नहीं, बीबी ने फतेह बुलाई है, जेब चो चिट्ठी कढ़ी है, चिट्ठी सरदार वल वधाई है, जो कुछ फौजां दे जरनैल वल सरदार महस ने लिखे है गुरबख्शियर मिले दा ढाटी जाता वह वार्ता
तैनू आश्क किसे ने चांदनी चौक अंदर मर के दसिया जोंदा तंग तैनू मस्ती लथी नी तेरी मस्ताने आवे दिता जान मां चरखड़ी तंग तैनू क्यों जो सड़े तू पठिया बिच पै के त्यों त्यों चढ़े परवाने रंग तैनू कहिंदा जुल्म सितम दीआं सच्चिआं इश्क बाजा तू तेगा खुंडियां करनियां जान चुकदा नहीं तू किसे के क्योंकि सिर ते रबियां जांदियां जानदा है जोता किन्ना जदों भी होण खाली तू पा के चरबियां भरनियां जानदा है अटक भर के तैनू नी ऐवे राह दिंदे तू खूनी नदियां तरनियों जानदा बीमार प्या छेर उठ के बैठा हो गया निदान सिंह पंज थे नूं बुलाया सिंघा फौजां नूं पूछ दा हुकम दे दे ऐसे टाइम ऐसे वेले ऐसे पल मेरे घोड़े ते काठी पै जानी चाहिए मैं जंग च जा वैद कहिंदे सरदार जी असीं कहि ते नहीं सकदे पर जे तुसीं इह कमरे तों बाहर गए शायद तुहाडी मौत हो जा तुसीं कमजोर हो कुछ जल पाणी नहीं कीता कुछ छकिया नहीं ਤੁਸੀਂ ਲੜਨ ਵਾਸਤੇ ਜਾ ਨਹੀਂ ਸਕਦੇ ਸਰਦਾਰ ਕਹਿੰਦਾ ਮੈਨੂੰ ਮੈਂ ਧੰਨਵਾਦ ਕਰਦਾ ਮੇਰੀ ਜਾਨ ਦੀ ਤੁਹਾਨੂੰ ਬੜੀ ਫਿਕਰ ਹੈ ਪਰ ਇਹ ਪੰਜ ਭੂਤ ਕਸੇਰ ਪੰਜਾਬ ਦੀ ਇਮਾਨਤ ਹੈ ਸਰਦਾਰ ਹਰੀ ਸਿੰਘ ਨਲੂਆ ਮਾਤਾ ਧਰਮ ਕੌਰ ਦੇ ਪੇਟ ਚੋਂ ਪੰਜਾਬ ਦੀ ਖਾਤਰ ਪੈਦਾ ਹੋਇਆ ਮੰਜੇ ਤੇ ਬਿਮਾਰੀ ਦਾ ਬਹਾਨਾ ਕਰਕੇ ਮਰਨਾ ਸੂਰਮੇ ਨੂੰ ਸੋਭਾ ਨਹੀਂ ਦਿੰਦਾ ਦਵਾਈਆਂ ਸਾਂਭਦੇ ਹੋ ਜਿਉਂਦਾ ਰਿਹਾ ਤੇ ਆ ਕੇ ਖਾਊ ਸਰਦਾਰ ਘੋੜੇ ਤੇ ਸਵਾਰ ਮੈਂ ਢਾਡੀ ਵਾਰ ਖਾਉਣ ਲੱਗੇ ਵਾਰ ਵਾਰ ਕਹਿੰਦੇ ਕਿਸੇ ਤੇ ਵਾਰ ਕਰਨਾ ਚੜ੍ਹਾਈ ਕਰਨੀ ਵਾਰ ਕਿਸੇ ਤੇ ਕਰਨਾ ਵੀ ਔਖਾ ਹੈ ਵਾਰ ਕਿਸੇ ਦਾ ਸਹਿਣਾ ਵੀ ਔਖਾ ਹੈ ਵਾਰ ਗਾਉਣੀ ਵੀ ਔਖੀ ਹੈ ਵਾਰ ਸੁਣਨੀ ਵੀ ਔਖੀ ਢਾਡੀ ਵਾਰ ਤਿੰਨ ਤਰ੍ਹਾਂ ਗਾਈ ਜਾਂਦੀ ਹੈ ਅੰਗ ਦੀ ਵਾਰ ਰੇੜ ਦੀ ਵਾਰ ਮਿਸਰੀ ਵਾਰ ਕੁਝ ਸਾਡੇ ਸਿਆਣੇ ਰਾਜ ਦੇ ਸਿਆਣੇ ਢਾਡੀਆਂ ਨੇ ਕੁਛ ਬੜੇ ਬਾਤੇ ਕੱਢੇ ਸੋ ਮਾਰੂ ਤਲੰਗ ਰਾਗ ਦੇ ਵਿੱਚ ਵਾਰ ਗਾਈ ਜਾਂਦੀ ਸਾਡੇ ਕਈ ਅਣਜਾਣ ਢਾਡੀ ਪੂਰਨ ਨੂੰ ਵੀ ਵਾਰ ਕਹਿ ਦਿੰਦੇ ਸੱਸੀ ਨੂੰ ਵੀ ਵਾਰ ਕਹਿ ਦਿੰਦੇ ਗੱਲ ਮੈਂ ਕਰੇ ਵਾਰ ਕਹਾਉਣ ਲੱਗੇ ਸਰਦਾਰ ਹਰੀ ਸਿੰਘ ਨਲੂਆ ਨੇ ਆਪਣੇ ਫੌਜ ਨੂੰ ਚਾਰਾਂ ਹਿੱਸਿਆਂ ਚ ਵੰਡ ਲਿਆ ਸਰਦਾਰ 6 ਵਜੇ ਜਮਰਾਓ ਦੇ ਕੋਲੇ ਪਹੁੰਚੇ ਇਹਦੇ ਸਾਹਮਣੇ ਆਪ ਹਮਲਾ ਕਰਨ ਦਾ ਮਨ ਬਣਾਇਆ ਸਰਦਾਰ ਕਹਿਣ ਲੱਗਿਆ ਸਿੰਘੋ ਸਾਡੀ ਗਿਣਤੀ 10,000 ਸ਼ੇਰਾਂ ਦੀ ਗਿਣਤੀ ਘੱਟ ਹੁੰਦੀ ਹੈ ਤੇ ਦੁਸ਼ਮਣ ਸੰਭਲ ਨਾ ਜਾਵੇ ਇੱਕਦਮ ਜਿਵੇਂ ਭੁੱਖਾ ਸ਼ੇਰ ਭੇਡਾਂ ਤੇ ਪੈਂਦਾ ਟੁੱਟ ਕੇ ਪੈ ਜਾਣਾ ਸਰਦਾਰ ਘੋੜੇ ਦੇ ਉੱਤੇ ਸਵਾਰ ਇਹਨੇ ਨਿਆਣ ਜੋ ਤਲਵਾਰ ਕੱਢੀ ਹੈ ਇਹਨੇ ਆਪਣੀਆਂ ਫੌਜਾਂ ਵੱਲ ਵੇਖਿਆ ਇਹਨੇ ਸਤਿਗੁਰੂ ਕਰਕੇ ਵਾਲੇ ਪਾਤਸ਼ਾਹ ਦੇ ਚਰਨਾਂ ਦਾ ਧਰਿਆ ਧਿਆਨ ਇਹਨੇ ਗੁਜਾਇਆ ਚਕਾਰਾ ਇਹਨੇ ਪੰਜੇ ਡੋਲਾਂ ਚ ਛੱਲੀਆਂ ਇਹਨੇ ਟੁੱਕੇ ਆ ਫੁੱਲ ਇਹਨੇ ਸ਼ਰੀਤੇ ਆ ਦੰਦ ਦੁਸ਼ਮਣਾਂ ਦੀ ਫਾਂਟੇ ਹੱਲਾ ਹੈ ਇਹ ਉਹ ਲੱਗਦਾ ਹੈ
शमी का सरदार के सामने आया सरदार के बार की भेटा होके जो जरनैल डिग पिया बेखसमी फौजा भज गई फौजा भज के थले खैबर जा चुकी पर निधान सिंह पंज थां फैसला करना चाहता सी ਇਹ ਖਾਲਸਾ ਫੌਜਾਂ ਸਮੇਤ ਇਹਨਾਂ ਨੂੰ ਵਰਦਾ ਮੰਗਰੇ ਤੁਰਿਆ ਗਿਆ। ਇੱਕ ਇਤਿਹਾਸਕਾਰ ਨੇ ਲਿਖਿਆ ਕਹਿੰਦਾ ਸੱਤ ਕੋਹ ਦੇ ਵਿੱਚ ਇੰਨੀਆਂ ਕਬਰਾਂ ਬਣੀਆਂ ਮੁਗਲਾਂ ਦੀਆਂ ਗਿਣਨੀ ਹੁੰਦੀ ਸੱਤ ਕੋਹ ਦੇ ਵਿੱਚ ਇਹਦੇ ਖਾਲਸੇ ਨੇ ਆਹੂ ਲਾਏ। ਅਗਲੇ ਪਾਸੇ ਸੁਰ ਕਮਰ ਚਟਾਨ ਦੇ ਕੋਲੇ ਮੁਗਲਾਂ ਨੇ ਫੇਰ ਪੈਰ ਕੱਢ ਲਏ। ਸੁਰ ਕਮਰ ਚਟਾਨ ਮਤਲਬ ਹੈ ਲਾਲ ਰੰਗ ਦਾ ਪੱਥਰ। ਇੱਥੇ ਫੇਰ ਨਾਰੇ ਲੱਗਣ ਲੱਗ ਗਏ ਸਰਦਾਰ ਨਲੂਆ ਇੱਕ ਮਿੰਟ ਮੈਂ ਤੁਹਾਡੇ ਨੂੰ ਬਹੁਤਾ ਕਾਲਾ ਜੀ ਬੇਨਤੀ ਹੈ ਮੈਂ ਤੇ ਕਹਿੰਦਾ ਵੀ ਕਦੋਂ ਟਾਈਮ ਸਮਾਪਤ ਹੋਵੇ ਕਦੋਂ ਮੇਰੇ ਮਹੀਨੇ ਮੁੱਕਣ ਜਾ ਕੇ ਜਵਾਕ ਵੇਖਾਂ ਕਿੱਡੇ ਕਿੱਡੇ ਹੋ ਗਏ ਸੋ ਮੈਂ ਤੁਹਾਨੂੰ ਵੀ ਬਹੁਤਾ ਕਾਲਾ ਇੱਥੇ ਮੈਂ ਬੇਨਤੀ ਕਰੇ ਸੀ ਧਿਆਨ ਦਿਓ संखेप के शब्द मैं बेनती कर लगे क्योंकि सेक्रेटरी साहब की ड्यूटी इन्होंने समय कंट्रोल करना है। की होया जो सरदार इतने नगर चला गया मुगल अगे भज गए सरदार मुड़न लगे इन्हें एक सिपाही किया जा निधान सिंह कह दे इस तो अगे जाना खालसे फौजा वास्ते ठीक वापस मुड़ सरदार पिछे मुड़िया इन्हें स्वर्ग कमल चट्टान को चुप घोड़ा पिछे घुमाया खबे पासे की खड़े तोड़े वाली बंदूक दिया दो गोलियां चल गई। पहली गोली सीधी सरदार के पेट में बची सरदार ने कमर कसा कस लिया हले संभले सी दूजी गोली कार करती सरदार की छाती च बजी लहू दियां धारां चल पियां सरदार ने घोड़े तो छाल मारी इन्हें खंडा खिंच लिया जिधरों गोलियां आउंदियां सी उधर नूं तुर पिया। अगे खड्ड विच भी पठान लुके बैठे इतिहासकार लिखदा है सरदार ने खंडे नाल बीहे पठान चटका दिते पर जदों खड्ड चों बाहर निकलिया पैर थिरकण तुरिया नहीं जांदा कमजोर प्रशादा नहीं छकिया अन्न पानी नहीं कीता होया बीमार है गोलियां बज गईआं खून बग गया ठंडे दे आसरे सरदार हौली हौली खड्ड तों बाहर जदों घोड़े ने वेख्या मेरा सरदार फटड़ हो गया घोड़ा भज के कोले आ गया सरदार तो खड़िया नहीं जाता घोड़े ने गल गलबकड़ी पाली घोड़े ने मोढ़े ते बूथ रख के अखां च पानी घेर लग गया। सरदार कहिंदा घोड़िया हुण रोण दा टाइम वेड़ा भी चला जा घोड़िया मैं ते तू तू ते मैं सिख राज दे वफादार सिपाही सी जिथे तू ते मैं पैर धर लेंदे चिता धरती चुक पैंदी सी मैं तैनू लड़काया तू पानी च वड़नों नहीं डरिया मैं तैनू लंघाया तू अग चो वड़नों नहीं डरिया पर मैनू पता है अज तेरा ते मेरा विछोड़ा पै जाना अज मेरे काल पुरख नूं कुछ होर मैं तेरा आसान नहीं भुलदा जे तू औखा सौखा सौखा औखा मैनू एक बारी जमराओ ते किरे च पहुंचा देने मैं तेरा आसान नहीं एक तीर रोजे रखण वाला पंज वेले नमाज पढ़न वाला मुसलमान सूफी फकीर शहर लिखदा इहनू कहिंदे कादर यार दिल हरी सिंह मलवे ने किस्सा लिखण दे अनाम च खूह वाली जमीन ते खूह दित्ता सी ने आप लिखे इहने हरी सिंह मलवे ने इतिहास में बैंत लिखी है मेरे याद आ सरदार घोड़े के नाल दो गल्लां कर रही है जांदी वापसी सुन वाली गल है ओए कहिंदा नून निखल चल किले दे वल छेती नून निखल चल किले दे वल छेती असी पावड़ा नहीं दूजी वार फेरा ओए गोली बज गई ओए कहर करोल वाली पट्टन हो गया छा असवार तेरा ओए मेरा पंचा वीर बहादुरा होए तू है सयाम दाना दा या
ਕੁਰਸੀਆਂ ਕਪੂਰ ਵਾਂਗੂ ਉੱਟ ਗਈ। ਸਰਦਾਰ ਨੂੰ ਸਰਾਣੇ ਦੇ ਆਸਰੇ ਜਮਰੌਤ ਦੇ ਕਿਲੇ ਦੇ ਕਮਰੇ 'ਚ ਲਟਾਇਆ ਗਿਆ। ਰਾਤ ਵੱਡੀ ਹੋ ਗਈ। ਸਰਦਾਰ ਜ਼ਿੰਦਗੀ ਤੇ ਮੌਤ ਦੇ ਵਿਚਾਲੇ ਸੰਘਰਸ਼ ਕਰ ਰਹੇ ਆ। ਜੇਤੂ ਜਰਨੈਲ ਵਾਪਸ ਆਏ, 21 ਤੋਪਾਂ ਦੇ ਫੈਰ ਕੀਤੇ ਗਏ, ਪਰ ਜਦੋਂ ਪਤਾ ਲੱਗਿਆ ਜਥੇਦਾਰ ਦੇ ਫੱਟੜ ਹੋਣ ਤਾਂ ਫੌਜਾਂ ਜਾਨ ਚੱਲ ਪਈ। ਨਿਧਾਨ ਸਿੰਘ ਪੰਜ ਥਾਂ, ਸਰਦਾਰ ਮਹਾਂ ਸਿੰਘ, ਲਹਿਰਾ ਸਿੰਘ ਮਜੀਠੀਆ, ਅਮਰ ਸਿੰਘ ਖੁਰਦ, ਇੱਕ ਸਰਦਾਰ ਹਰੀ ਸਿੰਘ ਨਦਵੇ ਦੀ ਵੱਡੀ ਪੁੱਤਰੀ ਬੀਬੀ ਚੰਦ ਕੌਰ ਦਾ ਪਤੀ ਸੀ ਸਰਦਾਰ ਦਾ ਜਵਾਈ, ਉਹਦਾ ਨਾਂ ਵੀ ਲਹਿਰਾ ਸਿੰਘ ਸੀ। ਇਹ ਸਰਦਾਰ ਦਾ ਪਤਾ ਲੈਣ ਵਾਸਤੇ ਗਏ। ਅੱਗੇ ਸਰਦਾਰ ਆਖਰੀ ਘੜੀ ਕਿਤੇ ਹੈ, ਸਰਦਾਰ ਨੇ ਫਤਿਹ ਬੁਲਾਈ ਹੈ। ਜਦੋਂ ਲਹਿਰਾ ਸਿੰਘ ਨੇ ਹਾਲਤ ਵੇਖੀ, ਕਹਿਣਾ ਬਾਪੂ ਆਹ ਕਾਲਿਆਂ ਤੇ ਲਾਲ ਪੱਥਰਾਂ ਦੇ ਆਸਰੇ ਸਾਨੂੰ ਕਿਹਦੇ ਛੱਡ ਆਸਰੇ ਛੱਡ ਕੇ ਤੁਰ ਚੱਲੇ। ਸਰਦਾਰ ਕਹਿੰਦਾ ਪੁੱਤਰਾ ਤੁਹਾਡਾ ਰਾਖਾ ਸਤਿਗੁਰੂ ਨੀਲੇ ਦਾ ਅਸਵਾਰ ਹੈ, ਹੱਥ ਤਲਵਾਰ ਦੇ ਮੁੱਠਿਆਂ ਚ ਰੱਖਿਓ, ਸਿੱਖ ਰਾਜ ਦੀ ਖਾਤਰ ਲੜਦੇ ਰਹੋ, ਬਹੁਤੀਆਂ ਗੱਲਾਂ ਦਾ ਟਾਈਮ ਨਹੀਂ। ਸਰਦਾਰ ਕਹਿੰਦਾ ਮੈਂ ਤੁਹਾਨੂੰ ਵਧਾਈ ਦੇਣ ਦੀ ਖਾਤਰ ਉਡੀਕ ਰਿਹਾ ਸੀ, ਉਹ ਸਮਾਂ ਆ ਗਿਆ ਜਿਹੜੀ ਡਿਊਟੀ ਲੱਗੀ ਸੀ ਪਕਾ ਚੱਲੇ ਹੈ, ਜਿੰਨਾ ਸਮਾਂ ਮਿਲਿਆ ਸੀ ਪੂਰਾ ਕਰ ਚੱਲੇ ਹੈ, ਜਿੰਨੀ ਸੇਵਾ ਬਖਸ਼ੀ ਸੀ ਪੂਰੀ ਹੋ ਗਈ ਹੈ। ਮੇਰੀਆਂ ਦੋ ਗੱਲਾਂ ਯਾਦ ਰੱਖਿਓ। ਇੱਕ ਕਹਿੰਦਾ ਚਿੱਠੀ ਮੌਤ ਦੀ ਘੱਲੀ, ਰੱਬ ਮੈਨੂੰ ਜਾਣ ਲਈ ਤਿਆਰ ਹੋ ਗਿਆ, ਉਹ ਘੜੀ ਪਰਾਂ ਦਾ ਪ੍ਰਾਹੁਣਾ ਹੋਇਆ, ਗੱਲਾਂ ਜਾਂਦੀ ਵਾਰ ਦੀਆਂ ਹੀਰਿਓ, ਪੰਜਾਬ ਮੇਰੇ ਕਾਲਜੇ ਨੂੰ ਨੱਚੀ ਰਿਹਾ। ਦੇਖਿਓ ਦੁਸ਼ਮਣਾਂ ਤੇ ਖੜਕਣ ਵਾਲੀ ਤਲਵਾਰ ਤੇ ਆਪਸ ਵਿੱਚ ਖੜਕ ਪੀ, ਨਾ ਸਰਦਾਰੀਆਂ ਰਹਿਣਗੀਆਂ, ਨਾ ਜਥੇਦਾਰੀਆਂ ਰਹਿਣਗੀਆਂ, ਤੇ ਤੁਹਾਡਾ ਪੰਜਾਬ ਵੀ ਨਹੀਂ ਰਹਿਣਾ। ਵਫ਼ਾਦਾਰ ਰਹੋ ਸਿੱਖ ਰਾਜ ਦੇ। ਮੇਰੀ ਆਖਰੀ ਖਾਹਿਸ਼ ਹੈ, ਜਦੋਂ ਮੈਂ ਸ਼ਹੀਦੀ ਪਾਵਾਂ, ਮੇਰੀ ਖਬਰ ਨਹੀਂ ਬਾਹਰ ਜਾਣੀ ਚਾਹੀਦੀ, ਇਸੇ ਕਮਰੇ ਦੇ ਅੰਦਰ ਕਿਵੇਂ ਨਾ ਕਿਵੇਂ ਮੇਰਾ ਸੰਸਕਾਰ ਕਰ ਦਿਓ। ਆਖਰੀ ਖਾਹਿਸ਼, ਮੇਰੇ ਯਾਦ ਆ ਗਈ, ਸਰਦਾਰ ਕਹਿਣ ਲੱਗੇ, ਉਹ ਕਹਿੰਦਾ ਮੇਰਾ ਕਿਲਾ, ਮੇਰਾ ਤਿੱਖਾ ਸੰਘਰਸ਼ ਆਖਰੀ ਵਿੱਚ ਕਿਲੇ ਬਣਾਉਣਾ, ਮੇਰਾ ਤਿੱਖਾ ਸੰਘਰਸ਼ ਆਖਰੀ ਵਿੱਚ ਕਿਲੇ ਬਣਾਉਣਾ, ਓਏ ਮੇਰਾ ਮੂੰਹ ਕਾਬਲ ਵੱਲ ਰੱਖਣਾ ਹੋਵੇ, ਜਦੋਂ ਲਾਂਗੂ ਲਾਉਣਾ। ਕਹਿੰਦਾ ਦੁਸ਼ਮਣ ਤੋਂ ਵੀ ਸਿੱਖਿਆ ਮੈਂ ਮੋਖਾ ਭਵਾਉਣਾ, ਮੇਰੇ ਹੱਥੀ ਖੰਡਾ ਭਰਕਿਆ ਮੇਰੇ ਨਾਲ ਟਿਕਾਉਣਾ, ਕਿਉਂ ਸ਼ਸਤਰ ਬਾਜੋ ਸੂਰਮਾ ਤੇਰੇ ਕੰਮ ਆਉਣਾ, ਜਦੋਂ ਨਿਕਲੀਆਂ ਲਾਟਾਂ ਚੀਖਾ ਚੋ ਤੁਸੀਂ ਨਹੀਂ ਘਬਰਾਉਣਾ, ਮੇਰਾ ਨਾਂ ਦਾ ਲੈ ਵਿੱਚ ਜੰਗ ਤੇ ਰਣਜੀਤ ਵਜਾਉਣਾ। ਕਹਿੰਦਾ ਦੋ ਦਿਨ ਰਹਿਣਾ ਜੰਗ ਤੇ ਉਹ ਮੁੜ ਕੇ ਨਹੀਂ। ਇੰਨੀਆਂ ਗੱਲਾਂ ਕਰਨ ਤੋਂ ਬਾਅਦ 30 ਅਪ੍ਰੈਲ 1837 ਦੀ ਅੱਧੀ ਰਾਤ ਸਿੱਖ ਰਾਜ ਦਾ ਥੰਮ ਡਿੱਗ ਪਿਆ, ਸ਼ੇਰੇ ਪੰਜਾਬ ਦੀ ਸੱਚੀ ਬਾਹ ਟੁੱਟ ਗਈ, ਕੌਮ ਦਾ ਦਰਦੀ ਸਰਦਾਰ ਹਰੀ ਸਿੰਘ ਨਲਵਾ ਜਾਨੀਵਾਲ ਦੀ ਫਤਿਹ। ਅਗਲੇ ਦਿਨ ਉਹ ਸ਼ੇਰ ਜੇ ਸ਼ੇਰੇ ਪੰਜਾਬ ਕੋਲ ਹੁੰਦਾ, ਪਤਾ ਨਹੀਂ ਕਿੰਨੀਆਂ ਸਲਾਮੀਆਂ ਦੇਣੀਆਂ ਸੀ ਜੇਤੂ ਜਰਨੈਲ ਨੂੰ, ਪਰ ਕੁਝ ਸਿੰਘਾਂ ਨੇ ਗੁਪਤ ਤੌਰ ਤੇ ਸਰਦਾਰ ਦਾ ਸੰਸਕਾਰ। ਮੇਰੀ ਗੱਲ ਯਾਦ ਆ ਗਈ, ਖਾਲਸਾ ਜੀ ਇੱਕ ਸ਼ਹਿਰ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਜਦੋਂ ਵੀ ਕਈ ਵਾਰ ਅਜ਼ਮਾ ਕੇ ਵੇਖਿਆ ਮੈਂ, ਕਈ ਵਾਰ ਅਜ਼ਮਾ ਕੇ ਵੇਖਿਆ ਮੈਂ, ਜੇਕਰ ਦਲਾ ਕਮਾਇਆ ਤਾਂ ਆਪਣਿਆਂ। ਓਏ ਬੋਲ ਬੋਲ ਰੋ ਪੀਓ ਮਨ ਹੱਥ ਵੇਖ ਸੂਈ, ਜੇ ਛੇਕ ਫੁੱਲ ਵਿੱਚ ਪਾਇਆ ਤਾਂ ਵੀ ਆਪਣਿਆਂ ਨੇ, ਦਸਵੇਂ ਪਿਤਾ ਦੇ ਸੋਹਣੇ ਪੁੱਤਰਾਂ ਨੂੰ ਨੀਹਾਂ ਵਿੱਚ ਚਿਣਵਾਇਆ ਤਾਂ ਵੀ ਆਪਣਿਆਂ ਨੇ। ਓਏ ਮੁਰਦਾ ਰੋ ਪਿਆ ਓਏ ਡਗੇ ਦੀ ਵੇਖ ਦੁਨੀਆ, ਲਾਂਗੂ ਚਿਖਾ ਨੂੰ ਲਾਇਆ ਤਾਂ ਵੀ ਆਪਣਿਆਂ ਨੇ। ਸਾਨੂੰ ਆਪਣਿਆਂ ਤੋਂ ਦੁਸ਼ਮਣਾਂ ਨੂੰ ਬਹੁਤਾ ਖਤਰਾ। ਟਾਈਮ ਮੈਂ ਥੋੜ੍ਹਾ ਜਿਹਾ ਵੱਧ ਲਾ ਲਿਆ, ਮਾਫ਼ੀ ਚਾਹੁੰਦਾ ਸੰਗਤ ਤੋਂ ਵੀ, ਆਗੂਆਂ ਤੋਂ ਵੀ, ਮੈਂ ਸਕਦੀ ਸਭ ਤੋਂ ਮਾਫ਼ੀ ਚਾਹੁੰਦਾ, ਕਿਉਂਕਿ ਇਤਿਹਾਸ ਟਾਈਮ ਮੰਗਦਾ ਹੈ। ਇਤਿਹਾਸ ਹੋਵੇ ਤੇ ਸੁਣਨ ਵਾਲੇ ਤੁਹਾਡੇ ਵਰਗੇ ਬੁੱਧੀਜੀਵੀ ਲੋਕ ਹੋਣ, ਤੇ ਸੈਕਟਰੀ ਕੋਲ ਦਾਨ ਚਾਹੀਦੀ ਹਟਾਉਣ ਦੀ ਖਬਰ ਹਟਾਉਂਦੀ। ਆਗਿਆ ਬਖਸ਼ ਮੇਰੇ ਖੱਬੇ ਹੱਥ ਮੁੰਡਾ ਸਰਪੰਚ ਜਸਵੰਤ ਸਿੰਘ ਦੀਵਾਨ, ਸਤਰੰਗੀ ਮੁੰਡਾ ਵਜਾ ਰਿਹਾ ਜਰਨੈਲ ਸਿੰਘ, ਸਰਦਾਰ ਬਲਦੇਵ ਸਿੰਘ ਬਿੱਲੂ, ਤੁਹਾਡੇ ਪਹਿਲਾਂ ਵੀ ਦਰਸ਼ਨ ਕਰਕੇ ਮੈਂ ਪਹਿਲੀ ਵਾਰ ਦਰਸ਼ਨ ਕੀਤੇ, ਮੈਨੂੰ ਘਾਟੀ ਬਣੇ ਹੁਣ ਥੋੜ੍ਹਾ ਚਿਰ ਹੀ ਹੋਇਆ, 12 ਜਨਵਰੀ ਨੂੰ 12ਵਾਂ ਸਾਲ ਲੱਗੇ ਹੈ। ਇਹਨੇ ਟਾਈਮ ਦੇ ਵਿੱਚ ਇਤਿਹਾਸ
ਤਾਂ ਜਨਮ ਹੋਣਾ ਬੜੀ ਔਖੀ ਜੀ ਗੱਲ ਹੈ। ਅਨੇਕਾਂ ਤਰੁੱਟੀਆਂ ਰਹਿ ਗਈਆਂ ਹੋਣੀਆਂ, ਅਨੇਕਾਂ ਗਲਤੀਆਂ ਹੋ ਗਈਆਂ ਹੋਣੀਆਂ, ਕਿਉਂਕਿ ਮੈਂ 84 ਚ ਨੌਕਰੀ ਛੱਡੀ ਸੀ ਮਾਸਟਰੀ ਦੀ, 5 ਸਾਲ ਸਰਕਾਰ ਵਾਲਿਆਂ ਨੂੰ ਡਾਂਗੂ ਸੁੱਟੀ ਹੋਇਆ। ਉਸ ਤੋਂ ਬਾਅਦ ਵਿਹਲਾ ਹੋ ਕੇ ਮੈਂ ਸੇਵਾ ਕਰਨ ਵਾਸਤੇ ਹਾਜ਼ਰ ਹੋਇਆ। ਸੇਵਾ ਕਰਦੇ ਗਲਤੀਆਂ ਹੋ ਜਾਂਦੀਆਂ, ਗਲਤੀ ਉਹੀ ਬੰਦਾ ਕਰਦਾ ਜਿਹੜਾ ਕੋਈ ਕੰਮ ਕਰਦਾ, ਜਿਹੜਾ ਪਾਣੀ 'ਚ ਤਰਦ ਨਹੀਂ ਜਾਣਦਾ, ਜਿਹੜਾ ਤਰਦਾ ਨਹੀਂ ਉਹ ਡੁੱਬਦਾ ਨਹੀਂ, ਜਿਹੜਾ ਕਿਨਾਰੇ 'ਤੇ ਖੜ੍ਹਾ ਹੀ ਨਹਾ ਦਿੰਦਾ ਉਹਨੇ ਕਾਹਦਾ ਡੁੱਬਣਾ। ਗਲਤੀਆਂ ਕੰਮ ਕਰਨ ਵਾਲਿਆਂ ਤੋਂ ਅਨੇਕਾਂ ਹੋ ਜਾਂਦੀਆਂ। ਆਗਿਆ ਬਖਸ਼ੋ, ਲਵਾਓ ਹਾਜ਼ਰੀਆਂ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਸਤੀ ਏ ਮੁਕੱਦਸ ਕਾਦਰ